ਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰਾ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ ਕਬੀਰ ਮੇਰਾ ਮੁਝ ਮਹਿ ਕਿਛ ਨਹੀਂ ਜੋ ਕਿਛ ਹੈ ਸੋ ਤੇਰਾ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨਾ ਮਰਨੇ ਤੇ ਕਿਆ ਡਰਪਣਾ ਜਬ ਹੱਥ ਸਿੰਦੋਰਾ ਲੀਨ ਮਰਨੇ ਤੇ ਕਿਆ ਡਰਪਣਾ ਜਬ ਹੱਥ ਸਿੰਦੋਰਾ ਲੀਨ ਪਰਮ ਸਨਮਾਨਯੋਗ ਜੁਗੋ ਜੁਗ ਅਟਲ ਬਾਣੀ ਕੇ ਬੋਹਿਤ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਜੁੜ ਬੈਠੇ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀਓ, ਅੱਜ ਆਪਾਂ ਸਾਰੇ ਹੀ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਾਰ ਫਰਜੰਦ ਸਹਿਬ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਆਪਾਂ ਸਾਰੇ ਇਕੱਤਰ ਹੋਏ ਹਾਂ ਅਤੇ ਦਾਸ ਨੂੰ ਸਾਹਿਬਜ਼ਾਦਿਆਂ ਦੇ ਜੀਵਨ ਸੰਬੰਧੀ ਗੁਰਮਤਿ ਵਿਚਾਰਾਂ ਕਰਨ ਦਾ ਸਮਾਂ ਪ੍ਰਾਪਤ ਹੋਇਆ ਹੈ। ਆਓ ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਆਪਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਦਸ਼ਮੇਸ਼ ਪਿਤਾ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਬਾਬਤ ਅੱਲਾ ਜਾਰਖਾਂ ਲਿਖਦਾ ਹੈ ਕਿ ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਬਹੁ ਕੰਮ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਸਿਫਤਸਲਾਹ ਕਰਨੀ ਹੈ ਨਾ, ਇੱਕ ਜੀਭਾ ਦੇ ਨਾਲ ਅਸੀਂ ਉਸ ਮਾਲਕ ਦੀ ਸਤਿਗੁਰਾਂ ਦੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਸਿਫਤਸਲਾਹ ਨਹੀਂ ਕਰ ਸਕਦੇ ਹਾਂ। ਭਗਤ ਕਬੀਰ ਜੀ ਦਾ ਆਪਾਂ ਬਚਨ ਪੜ੍ਹਦੇ ਹਾਂ ਨਾ, ਕਬੀਰ ਸਾਤ ਸਮੁੰਦ ਹੈ ਮਾਸ਼ ਕਰੋ, ਕਲਮ ਕਰੋ ਬਨ ਰਾਏ, ਬਸਦਾ ਕਾਗਦ ਜੋ ਕਰੋ, ਹਰ ਜਸ ਲਿਖਣ ਨਾ ਜਾਏ। ਕਹਿੰਦੇ ਨੇ ਸੱਤਾਂ ਸਮੁੰਦਰਾਂ ਦੀ ਸਿਹਾਈ ਤਿਆਰ ਕਰ ਲਈ ਜਾਵੇ, ਜਿੰਨੀ ਵੀ ਬਨਸਪਤੀ ਦੇ ਕਲਮਾਂ ਘੱਟ ਲਈਆਂ ਜਾਣ, ਸਾਰੀ ਧਰਤੀ ਦੇ ਕਾਗਜ਼ ਤਿਆਰ ਕਰ ਲਏ ਜਾਣ, ਅਤੇ ਫਿਰ ਉਸ ਮਾਲਕ ਦੀ ਸਿਫਤ ਮਾਲਕ ਦੀ ਵਡਿਆਈ ਲਿਖਣੀ ਸ਼ੁਰੂ ਕਰ ਦਈਏ, ਕਹਿੰਦੇ ਫਿਰ ਵੀ ਹਰੀ ਦਾ ਜਸ ਲਿਖਿਆ ਨਹੀਂ ਜਾ ਸਕਦਾ ਹੈ। ਅਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਐਸੇ ਗੁਰੂ ਨੇ ਜਿਹੜੇ ਆਪ ਨਿਰੰਕਾਰ ਦਾ ਰੂਪ ਧਾਰਨ ਕਰਕੇ ਸੰਸਾਰ ਵਿੱਚ ਆਏ ਅਤੇ ਆਪਣੇ ਆਪ ਨੂੰ ਸਤਿਗੁਰੂ ਜੀ ਨੇ ਉਸ ਮਾਲਕ ਦਾ ਦਾਸ ਸੇਵਕ ਅਖਵਾਣਾ ਕੀਤਾ।
ਤੇ ਗੁਰੂ ਸਵਾਰਿਓ ਛੋਟੀ ਆਜੂ ਦੇ ਵਿੱਚ ਹੀ ਦਸ਼ਮੇਸ਼ ਪਿਤਾ ਮਹਾਰਾਜ ਦਾ ਜੀਵਨ ਇੰਨਾ ਸੰਘਰਸ਼ਮਈ ਸੀ। ਸਤਿਗੁਰੂ ਜੀ ਦਾ 1666 ਵਿੱਚ ਪ੍ਰਕਾਸ਼ ਹੁੰਦਾ ਹੈ ਤੇ ਸੰਨ 1708 ਵਿੱਚ ਸਤਿਗੁਰੂ ਜੀ ਜੋਤੀ ਜੋਤ ਸਮਾਉਂਦੇ ਨੇ। ਜਿਹੜੇ ਜੀਵਨ ਆਜੂ ਸਤਿਗੁਰਾਂ ਦੀ ਸਰੀਰਕ ਜੀਵਨ ਆਜੂ ਤਕਰੀਬਨ 45 ਸਾਲ ਬਣਦੀ, ਆਪਾਂ 42 ਸਾਲ ਰੱਖ ਲਈਏ ਤੇ 42 ਸਾਲਾਂ ਦੇ ਵਿੱਚ ਜੋ ਸੰਘਰਸ਼ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਜਿਹੜੇ ਕਾਰਨਾਮੇ ਕੀਤੇ ਨੇ ਉਹ ਬਿਆਨ ਨਹੀਂ ਕੀਤੇ ਜਾ ਸਕਦੇ ਹਨ। ਤੇ ਗੁਰੂ ਸਵਾਰੇ 9 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਨੂੰ ਵਾਰਨ ਲਈ ਭੇਜ ਦਿੱਤਾ। ਜਦੋਂ ਆਪ ਤਖ਼ਤ ਤਾਜ ਉੱਤੇ ਬੈਠੇ ਨੇ ਸਿੱਖਾਂ ਵਿੱਚ ਐਸੀ ਸਪਿਰਿਟ ਪੈਦਾ ਕਰ ਦਿੱਤੀ, ਜਿਹੜੇ ਇਹ ਲੋਕ ਕਹਿੰਦੇ ਸਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੂੰ ਸਤਿਗੁਰ ਦੇ, ਜਦੋਂ ਸਤਿਗੁਰਾਂ ਨੇ ਇਹਨਾਂ ਲੋਕਾਂ ਦੇ ਹੱਥਾਂ ਵਿੱਚ ਤਲਵਾਰਾਂ ਸ਼੍ਰੀ ਸਾਹਿਬਾਂ ਪਕੜਾਈਆਂ ਨੇ ਕਿ ਦੁਸ਼ਮਣਾਂ ਦਾ ਡਟ ਕੇ ਮੁਕਾਬਲਾ ਕਰੋ, ਨਾ ਡਰੋ ਨਾ ਡਰਾਓ, ਜ਼ੁਲਮ ਨਾ ਸਹਿਣਾ ਕਰੋ, ਅਤੇ ਇਹੋ ਜਿਹੇ ਬਾਣੀ ਇਹ ਲੋਕ ਜਿਹੜੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਕੋਲ ਕਹਿੰਦੇ ਸਨ ਸਤਿਗੁਰੂ ਹਮ ਤੋ ਤੋਲਣ ਜਾਣੈ ਤੱਕੜੀ, ਨੰਗੀ ਕਰਦ ਕਦੇ ਨਹੀਂ ਪਕੜੀ, ਚਿੜੀ ਉੱਡ ਜਾ ਹੈ ਹਮ ਕੋ ਡਰ ਪੈ ਹੈ, ਤੁਰਕਨ ਸੇ ਕੈਸੇ ਲੜ ਪੈ ਹੈ। ਸਤਿਗੁਰੂ ਜੋ ਚਿੜੀ ਉੱਡਦੀ ਹੈ ਅਤੇ ਸਾਡੇ ਮਨ 'ਚ ਡਰ ਪੈਦਾ ਹੋਏ, ਤੁਰਕਾਂ ਨਾਲ ਅਸੀਂ ਕਿਵੇਂ ਲੜ ਪਵਾਂਗੇ। ਉਦੋਂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤੇ ਸੀ ਕਿ ਸਮਾਂ ਆਵੇਗਾ ਤੁਸੀਂ ਹੀ ਲੋਕ ਵੱਡੇ ਵੱਡੇ ਤੁਰਕਾਂ ਨਾਲ ਪਠਾਣਾਂ ਨਾਲ ਮੁਕਾਬਲਾ ਕਰੋਗੇ ਅਤੇ ਮੈਦਾਨੇ ਜੰਗ ਵਿੱਚ ਵੱਡੇ ਵੱਡਿਆਂ ਨੂੰ ਢੇਰੀ ਕਰ ਦੇਵੋਗੇ। ਅਤੇ ਉਹ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਸਤਿ ਕਰਕੇ ਬਖਲਾਇਆ, ਕਿਉਂਕਿ ਜੀਵਨ ਕਾਲ ਵਿੱਚ ਛੋਟੀਆਂ ਅਤੇ ਵੱਡੀਆਂ ਜੰਗਾਂ ਸਤਿਗੁਰਾਂ ਦੀਆਂ ਕੁੱਲ ਜੰਗਾਂ 14 ਬਣਦੀਆਂ ਨੇ ਅਤੇ ਸਭ ਤੋਂ ਵੱਡੀ ਜਿਹੜੀ ਜੰਗ ਅਨੰਦਪੁਰ ਸਾਹਿਬ ਦੀ, ਜਦੋਂ ਸਤਿਗੁਰੂ ਜੀ ਨੇ 6-7 ਦੀ ਪੋਹ ਨੂੰ ਕਿਲ੍ਹਾ ਛੱਡਿਆ ਹੈ, ਕਿਉਂਕਿ ਟੂਕ ਮਾਤਰ ਇਤਿਹਾਸ ਆਪਾਂ ਸ਼ਹਾਦਤ ਵੱਲ ਚਮਕੌਰ ਦੀ ਗੜੀ ਫਿਰ ਸਾਬਕਾ ਸਰਹੰਦ ਸਮੇਂ ਵਿੱਚ ਰਹਿ ਕੇ ਆਪਾਂ ਸਮਾਪਤੀ ਕਰਨੀ ਹੈ। 6-7 ਦੀ ਪੋਹ ਨੂੰ ਸਤਿਗੁਰੂ ਜੀ ਨੇ ਕਿਲ੍ਹਾ ਛੱਡਿਆ, ਜਦੋਂ ਤੁਰਕਾਂ ਅਤੇ ਪਹਾੜੀਆਂ ਨੇ ਤਕਰੀਬਨ 6-7 ਮਹੀਨੇ ਹੋ ਗਏ ਸਨ, ਕਈਆਂ ਨੇ 8 ਮਹੀਨੇ ਲਿਖਣਾ ਕੀਤਾ ਹੈ, ਇੰਨਾ ਸਮਾਂ ਘੇਰਾ ਪਾਇਆ ਹੋਇਆ ਸੀ। ਰਸਤਾਂ ਵਸਤਾਂ ਮੁੱਕ ਗਈਆਂ ਸਨ, ਇੱਥੋਂ ਤਾਂ ਗੁਰੂ ਸਵਾਰਿਓ ਉਹ ਪ੍ਰਸਾਦੀ ਹਾਥੀ, ਜਿਸ ਪ੍ਰਸਾਦੀ ਹਾ ਜਿਹੜਾ ਪ੍ਰਸਾਦੀ ਹਾਥੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਸੀਸ ਉੱਤੇ ਚੌਰ ਕਰਦਾ ਸੀ, ਜੋ ਸਤਿਗੁਰੂ ਜੀ ਤੀਰ ਛੱਡਦੇ ਸੀ ਅਤੇ ਗੁਰੂ ਸਵਾਰੇ ਤੀਰ ਚੁੱਕ ਕੇ ਲੈ ਕੇ ਆਉਣਾ ਅਤੇ ਤੀਰ ਨੂੰ ਸੁੰਡ ਨਾਲ ਸਾਫ ਕਰਕੇ ਸਤਿਗੁਰਾਂ ਦੇ ਪੱਥੇ ਵਿੱਚ ਸਜਾ ਦੇਣਾ, ਜਲ ਚੁੱਕ ਕੇ ਸਤਿਗੁਰੂ ਜੀ ਦੇ ਚਰਨ ਧੋਂਦਾ ਸੀ। ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦੇ ਹਾਂ, ਇੰਝ ਉਹ ਪ੍ਰਸਾਦੀ ਹਾਥੀ ਵੀ ਸਤਿਗੁਰਾਂ ਨੂੰ ਸਿਜਦਾ ਕਰਦਾ ਸੀ, ਨਮਸਕਾਰ ਕਰਦਾ ਸੀ। ਇਸ ਭੁੱਖ ਦੇ ਦੁੱਖ ਕਾਰਨ ਉਹ ਪ੍ਰਸਾਦੀ ਹਾਥੀ ਵੀ ਚੜ੍ਹਾਈ ਕਰ ਗਿਆ ਸੀ। ਜਦੋਂ ਪਹਾੜੀਆਂ ਅਤੇ ਤੁਰਕਾਂ ਨੇ ਇਹ ਕਸਮ ਖਾਧੀ ਕਿ ਸੱਚੇ ਪਾਤਸ਼ਾਹ ਆਪ ਜੀ ਕਿਲ੍ਹਾ ਛੱਡ ਦਿਓ, ਅਸੀਂ ਆਪ ਜੀ ਨੂੰ ਕੁਝ ਨਹੀਂ ਆਖਾਂਗੇ, ਅਤੇ ਕਲਗੀਧਰ ਪਾਤਸ਼ਾਹ ਮਹਾਮਾਤਾ ਗੁਜਰ ਕੌਰ ਜੀ ਦੇ ਕਹਿਣ 'ਤੇ, ਅਨੰਦਪੁਰ ਸਾਹਿਬ ਦੇ ਵਾਸੀਆਂ ਦੇ ਕਹਿਣ 'ਤੇ, ਸਿੰਘਾਂ ਦੀ ਬੇਨਤੀ ਪ੍ਰਵਾਨ ਕਰਕੇ ਸਤਿਗੁਰ ਨੇ 6-7 ਦੀ ਪੋਹ ਨੂੰ ਕਿਲ੍ਹਾ ਛੱਡਿਆ ਸੀ। ਹਾਲੇ ਸਤਿਗੁਰੂ ਜੀ ਕੀਰਤਪੁਰ ਸਾਹਿਬ ਦੀ ਹੱਦ ਟੱਪੇ ਸਨ ਅਤੇ ਕੀਰਤਪੁਰ ਸਾਹਿਬ ਦੇ ਜਦੋਂ ਹੱਦ ਟੱਪੇ ਆ ਉਦੋਂ ਤੁਰਕਾਂ ਅਤੇ ਪਹਾੜੀਆਂ ਨੇ ਸਤਿਗੁਰਾਂ ਉੱਤੇ ਹਮਲਾ ਕੀਤਾ ਸੀ ਅਤੇ ਜਿੱਥੇ ਕੀਰਤਪੁਰ ਸਾਹਿਬ ਤੋਂ ਥੋੜ੍ਹਾ ਅੱਗੇ ਜਾ ਕੇ ਅਟਾਰੀ ਪਿੰਡ ਆਉਂਦਾ ਹੈ, ਅਟਾਰੀ ਪਿੰਡ ਦੇ ਵਿੱਚ ਉੱਥੇ ਸ਼ਾਹੀ ਟਿੱਬੀ ਹੈ, ਸ਼ਾਹੀ ਟਿੱਬੀ ਦੇ ਕੋਲ ਘਮਸਾਣ ਦਾ ਜੰਗ ਹੋਇਆ। ਭਾਈ ਉਦੇ ਸਿੰਘ ਜੀ ਇਸ ਸ਼ਾਹੀ ਟਿੱਬੀ ਉੱਤੇ ਸ਼ਹਾਦਤ ਦਾ ਜਾਮ ਪੀ ਗਏ ਨੇ, ਸਭ ਤੋਂ ਪਹਿਲੇ ਸ਼ਹੀਦ ਹੋਏ ਨੇ ਭਾਈ ਉਦੇ ਸਿੰਘ ਜੀ। ਇਹ ਭਾਈ ਉਦੇ ਸਿੰਘ ਹੋਰ ਕੋਈ ਨਹੀਂ, ਉਹ ਭਾਈ ਉਦੇ ਸਿੰਘ ਜੀ ਜਿਨ੍ਹਾਂ ਰਾਜਾ ਕੇਸਰੀ ਚੰਦ ਦਾ ਸੀਸ ਵੱਢ ਕੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਵਿੱਚ ਰੱਖਿਆ ਸੀ ਕਿ ਸਤਿਗੁਰੂ ਇਸ ਇਹ ਪਾਪੀ ਇਹ ਕਿਲ੍ਹੇ ਨੂੰ ਸਰ ਕਰਨਾ ਚਾਹੁੰਦਾ ਸੀ, ਇਸ ਪਾਪੀ ਨੇ ਸਤਿਗੁਰੂ ਜੀ ਇਸ ਮਸ ਹਾਥੀ ਨੂੰ ਸ਼ਰਾਬ ਪਿਲਾਈ ਸੀ, ਤਵੀਆਂ ਬੰਨੀਆਂ ਸਨ, ਆਹ ਵੇਖੋ ਸਤਿਗੁਰੂ ਇਹ ਪਾਪੀ ਦਾ ਸਿਰ ਵੱਢ ਕੇ ਆਪ ਜੀ ਦੇ ਚਰਨਾਂ 'ਚ ਰੱਖਿਆ ਗਿਆ। ਉਹ ਭਾਈ ਉਦੇ ਸਿੰਘ ਸ਼ਹਾਦਤ ਦਾ ਜਾਮ ਪੀ ਗਏ ਨੇ,
ਤੇ ਉਧਰ ਗੁਰੂ ਸਵਾਰੇ ਸਰਸਾ ਦੇ ਕਿਨਾਰੇ ਤੇ ਜੰਗ ਹੋ ਰਿਹਾ ਸਹਿਬਜ਼ਾਦਾ ਬਾਬਾ ਅਜੀਤ ਸਿੰਘ ਜੂਝ ਰਹੇ ਨੇ ਭਾਈ ਜੀਵਨ ਸਿੰਘ ਰੰਗ ਰੇਟੇ ਗੁਰੂ ਕੇ ਬੇਟੇ ਐਡੇ ਵੱਡੇ ਬਹਾਦਰ ਸੂਰਮੇ ਸਨ ਕਿ ਦੋਨਾਂ ਹੱਥਾਂ ਵਿੱਚ ਸਤਿਗੁਰੂ ਬਾਬਾ ਜੀਵਨ ਸਿੰਘ ਨੇ ਤਲਵਾਰਾਂ ਚੁੱਕੀਆਂ ਹੋਈਆਂ ਨੇ ਦੋਨਾਂ ਹੱਥਾਂ ਨਾਲ ਦੋ ਤਲਵਾਰਾਂ ਚਲਾ ਰਹੇ ਨੇ ਬੈਰੀਆਂ ਦੇ ਆਹੂ ਲਾ ਰਹੇ ਹਨ ਤੇ ਗੁਰੂ ਸਵਾਰੇ ਮੈਦਾਨੇ ਜੰਗ ਜੂਝਦੇ ਹੋਏ ਸਰਸਾ ਦੇ ਕਿਨਾਰੇ ਤੇ ਪਿੰਡ ਹੈ ਪਿੰਡ ਦਾ ਨਾਮ ਹੈ ਝੱਖੀਆਂ ਝੱਖੀਆਂ ਪਿੰਡ ਦੇ ਵਿੱਚ ਸਹਿਬ ਕਹਿੰਦੇ ਬਾਬਾ ਜੀਵਨ ਸਿੰਘ ਰੰਗ ਰੇਟੇ ਗੁਰੂ ਕੇ ਬੇਟੇ ਉਹਨਾਂ ਦੇ ਮੱਥੇ ਵਿੱਚ ਇੱਕ ਗੋਲੀ ਲੱਗੀ ਆ ਕੇ ਤੇ ਗੁਰੂ ਕਾ ਸੂਰਮਾ ਉੱਥੇ ਸ਼ਹਾਦਤ ਦਾ ਜਾਮ ਪੀ ਗਿਆ ਤੇ ਇੱਥੋਂ ਸਤਿਗੁਰੂ ਪਾਤਸ਼ਾਹ ਦਾ ਜਿਹੜਾ ਪਰਿਵਾਰ ਸੀ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਇੱਥੇ ਜਿੱਥੇ ਅੱਜ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਬਣਿਆ ਹੋਇਆ ਹੈ ਇੱਥੇ ਸਤਿਗੁਰ ਨੇ ਆਖਿਆ ਸੀ ਕਿ ਦਇਆ ਸਿੰਘ ਭੁੱਖ ਲੱਗੀ ਹੈ ਸਾਨੂੰ ਸਤਿਗੁਰ ਭਾਈ ਦਇਆ ਸਿੰਘ ਜੀ ਜਾਣਗੇ ਇੱਥੇ ਸਤਿਗੁਰ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਸ਼ਰਵਣ ਕੀਤਾ ਸੀ ਨਿਤਨੇਮ ਕੀਤਾ ਸੀ ਦੇਖੋ ਗੁਰੂ ਸਵਾਰਿਓ ਇੱਕ ਪਾਸੇ ਪਰਿਵਾਰ ਉੱਤੇ ਐਡੀ ਵੱਡੀ ਬਿਪਤਾ ਬਣ ਆਈ ਹੈ ਸਹਿਬਜ਼ਾਦੇ ਮੈਦਾਨੇ ਜੰਗ ਜੂਝ ਰਹੇ ਨੇ ਪਰ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਨਿਤ ਦਾ ਨਿਯਮ ਨਹੀਂ ਤਿਆਗਿਆ ਸਾਡੇ ਉੱਤੇ ਛੋਟੀ ਜਿਹੀ ਮੁਸੀਬਤ ਆ ਜਾਵੇ ਦੁੱਖ ਦੀ ਘੜੀ ਆ ਜਾਵੇ ਜਾਂ ਕਈ ਵਾਰੀ ਐਸਾ ਸਰੀਰ ਉੱਤੇ ਆਲਸ ਆਉਂਦਾ ਕੋਈ ਗੱਲ ਨਹੀਂ ਪੰਜਾ ਬਾਣੀ ਨਿਤਨੇਵੇਂ ਕਰਨਾ ਸਵੇਰੇ ਉੱਠ ਕੇ ਕਰ ਲਵਾਂਗੇ ਅਤੇ ਪਰ ਸਤਿਗੁਰੂ ਦਸ਼ਮੇਸ਼ ਪਿਤਾ ਵਾ ਜਿੱਥੇ ਜਿੱਥੇ ਸਤਿਗੁਰੂ ਗਏ ਨੇ ਨਾ ਅਤੇ ਸਤਿਗੁਰੂ ਜੀ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਰਹੇ ਜੇ ਪਾਤਸ਼ਾਹ ਚਮਕੌਰ ਦੀ ਗੜੀ ਵਿੱਚ ਪਹੁੰਚੇ ਨੇ ਚਮਕੌਰ ਦੀ ਗੜੀ ਵਿੱਚ ਵੀ ਸਤਿਗੁਰ ਨੇ ਸੰਧਿਆ ਵੇਲੇ ਬੈਠ ਕੇ ਸਿੰਘਾਂ ਦੇ ਸਹਿਤ ਸੋਦਰ ਰਹਿ ਰਾਸ ਜੀ ਦਾ ਪਾਠ ਕੀਤਾ ਸੀ ਜਦੋਂ ਅੰਮ੍ਰਿਤ ਵੇਲੇ ਦਾ ਸਮਾਂ ਹੋਇਆ ਸੀ ਅਤੇ ਅੰਮ੍ਰਿਤ ਵੇਲੇ ਸਤਿਗੁਰ ਜੀ ਨੇ ਉੱਥੇ ਨਿਤਨੇਮ ਕੀਤਾ ਸੀ ਗੁਰੂ ਸਵਾਰਿਓ ਅਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਇੱਥੋਂ ਕਹਿੰਦੇ ਤਿੰਨ ਹਿੱਸਿਆਂ 'ਚ ਪਾਤਸ਼ਾਹ ਦਾ ਪਰਿਵਾਰ ਵੰਡਿਆ ਗਿਆ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਬਫਤਿਹ ਸਿੰਘ ਜੀ ਇਹ ਕੁੰਮੇ ਮਾਛੀ ਦੇ ਘਰ ਵਿੱਚ ਪਹੁੰਚੇ ਨੇ ਇੱਧਰੋਂ ਗੁਰੂ ਸਵਾਰਿਓ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਜੀ ਇਹ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ 40 ਕੁ ਸਿੰਘਾਂ ਦੇ ਸਹਿਤ ਇਹ ਸਰਸਾ ਨਦੀ ਨੂੰ ਪਾਰ ਕਰਕੇ ਇਹ ਰੋਪੜ ਪਹੁੰਚੇ ਸਨ ਰੋਪੜ ਤੋਂ ਪਹਿਲਾਂ ਇੱਕ ਨਗਰ ਆਉਂਦਾ ਪਿੰਡ ਦਾ ਨਾਮ ਮਲਕਪੁਰ ਰੰਗਣਾ ਇੱਥੇ ਘਮਸਾਣ ਦਾ ਯੁੱਧ ਹੋਇਆ ਸਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਬੜੇ ਜੋਹਰ ਦਿਖਾਏ ਨੇ ਅਤੇ ਇਸੇ ਹੀ ਰਣਭੂਮੀ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਜਿਹਨੇ ਮਸਤ ਹਾਥੀ ਦੇ ਮੱਥੇ 'ਚ ਨਾਗਣੀ ਵਰਸ਼ਾ ਮਾਰਿਆ ਸੀ ਉਹ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਜ਼ਖਮੀ ਹੋ ਗਏ ਸੀ ਅਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕੋਟਲਾ ਨਿਹੰਗ ਖਾਨ ਦੇ ਘਰ ਪਹੁੰਚੇ ਨੇ ਕੋਟਲਾ ਨਿਹੰਗ ਖਾਨ ਨੇ ਸਤਿਗੁਰਾਂ ਦੀ ਆਓ ਭਗਤ ਕੀਤੀ ਹੈ ਅਤੇ ਸਤਿਗੁਰ ਨੂੰ ਪਤਾ ਲੱਗਿਆ ਕਿ ਭਾਈ ਬਚਿੱਤਰ ਸਿੰਘ ਜੀ ਮੈਦਾਨੇ ਜੰਗ ਜ਼ਖਮੀ ਨੇ ਅਤੇ ਸਤਿਗੁਰ ਨੇ ਆਪਣੇ ਸਹਿਬਜ਼ਾਦੇ ਬਾਬਾ ਅਜੀਤ ਸਿੰਘ ਨੂੰ ਭੇਜਿਆ ਕਿ ਪੁੱਤਰ ਮੈਦਾਨੇ ਜੰਗ ਵਿੱਚ ਜਾ ਸਾਡੇ ਸੇਵਕ ਭਾਈ ਬਚਿੱਤਰ ਸਿੰਘ ਦੇ ਸਵਾਸ ਚੱਲ ਰਹੇ ਨੇ ਸਾਹ ਚੱਲ ਰਹੇ ਨੇ ਉਹਨੂੰ ਚੁੱਕ ਕੇ ਇੱਥੇ ਲੈ ਕੇ ਆਉਣਾ ਕਰ ਅਤੇ ਗੁਰੂ ਸਵਾਰਿਓ ਬਾਪ ਦੇਖੋ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਪਤਾ ਕਿ ਆਲੇ ਪਾਸੇ ਗੋਲੀਆਂ ਦੇ ਮੀਂਹ ਵਰ ਰਹੇ ਆ ਤੀਰ ਚੱਲ ਰਹੇ ਨੇ ਤਲਵਾਰਾਂ ਚੱਲ ਰਹੀਆਂ ਨੇ ਹੋ ਸਕਦਾ ਇਸ ਮੈਦਾਨੇ ਜੰਗ ਦੇ ਵਿੱਚ ਮੇਰਾ ਸਹਿਬਜ਼ਾਦਾ ਸ਼ਹਾਦਤ ਦਾ ਜਾਮ ਵੀ ਪੀ ਸਕਦਾ ਹੈ ਪਰ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਮਨ ਦੇ ਵਿੱਚ ਬਿਲਕੁਲ ਫਰਕ ਨਹੀਂ ਹੈ ਇਹ ਨਹੀਂ ਸਤਿਗੁਰ ਨੇ ਕਦੇ ਫਰਕ ਕੀਤਾ ਕਿ ਇਹ ਮੇਰੇ ਸਹਿਬਜ਼ਾਦੇ ਨੇ ਇਹ ਮੇਰੇ ਸਿੱਖ ਨੇ ਜਿੰਨਾ ਪ੍ਰੇਮ ਸਤਿਗੁਰ ਜੀ ਆਪਣੇ ਪੁੱਤਰਾਂ ਨੂੰ ਕਰਦੇ ਸਨ ਉਹ ਤੋਂ ਕਈ ਗੁਣਾ ਵੱਧ ਸਤਿਗੁਰ ਜੀ ਆਪਣੇ ਸਿੱਖਾਂ ਨੂੰ ਪ੍ਰੇਮ ਕਰਦੇ ਸੀ ਅੱਜ ਵੀ ਕਰਦੇ ਨੇ ਪਰ ਸਿੱਖਾਂ ਦੇ ਵਿੱਚ ਅੱਜ ਕਮੀ ਆ ਗਈ ਗੁਰੂ ਸਵਾਰਿਓ ਜਿਹੋ ਜਿਹਾ ਜੀਵਨ ਚੜ੍ਹਦੀ ਕਲਾ ਵਾਲਾ ਉਹ ਸਿੰਘਾਂ ਦਾ ਪ੍ਰਾਤਨ ਸਿੰਘਾਂ ਦਾ ਹੁੰਦਾ ਸੀ ਜਿਹੜੇ ਘੋੜਿਆਂ ਦੀਆਂ ਕਾਠੀਆਂ ਉੱਤੇ ਰਹਿ ਕੇ ਸਤਿਗੁਰਾਂ ਦੀ ਬਾਣੀ ਪੜ੍ਹਦੇ ਹੁੰਦੇ ਸਨ ਸਿਮਰਨ ਕਰਨਾ ਉਹੀ ਉਹਨਾਂ ਦਾ ਘਰ ਜੰਗਲਾਂ ਵਿੱਚ ਰਹਿਣਾ ਘੋੜਿਆਂ ਦੀਆਂ ਕਾਠੀਆਂ ਉੱਤੇ ਰਹਿ ਕੇ ਨਿਤਨੇਮ ਕਰਨਾ ਅਤੇ ਵੱਧ ਤੋਂ ਵੱਧ ਬਾਣੀ ਉਹਨਾਂ ਸਿੰਘਾਂ ਨੂੰ ਕੰਠ ਹੁੰਦੀ ਸੀ ਪਰ ਅਫਸੋਸ ਦੀ ਗੱਲ ਹੈ ਅੱਜ ਗੁਰੂ ਸਵਾਰੇ ਸਾਡੇ ਉੱਤੇ ਇੰਨਾ ਵੱਡਾ ਆਲਸ ਆ ਗਿਆ ਕਿ ਅੱਜ ਅਸੀਂ ਬਾਣੀ ਤੋਂ ਕੋਹਾਂ ਦੂਰ ਹੋ ਗਏ ਹਾਂ ਅਤੇ ਮਾਫ ਕਰਨਾ ਹੁਣ ਦਾਸ ਦੇਖ ਰਿਹਾ ਸੀ ਨੌਵੇਂ ਪਾਤਸ਼ਾਹ ਮਹਾਰਾਜ ਦੇ ਸਲੋਕ ਬੀਬੀਆਂ ਦੇ ਜਥੇ ਨੇ ਪੜ੍ਹੇ ਨੇ ਹਾਲਾਂਕਿ ਸਾਨੂੰ ਇਹ ਸਾਰਿਆਂ ਨੂੰ ਨੌਵੇਂ ਪਾਤਸ਼ਾਹ ਦੇ ਸਲੋਕ ਇਹ ਯਾਦ ਹੋਣੇ ਜਿਹਦੇ ਭੋਗ ਦੇ ਸਲੋਕ ਨੇ
ਪਰ ਦੇਖਿਆ ਮਾਫ ਕਰਨਾ ਬਹੁਤ ਤਦਾਰ ਵਿੱਚ ਆਪਾਂ ਸਾਰਿਆਂ ਨੇ ਗੁਟਕੇ ਸਭ ਪਕੜੇ ਨੇ ਕਈਆਂ ਨੇ ਮੋਬਾਈਲ ਖੋਲ੍ਹੇ ਹੋਏ ਨੇ ਜਦੋਂ ਗ੍ਰੰਥੀ ਸਿੰਘ ਸਲੋਕ ਪੜ੍ਹਦਾ ਤਾਂ ਸਾਰੀ ਸੰਗਤ ਨੂੰ ਨਾਲ ਬੋਲਣਾ ਚਾਹੀਦਾ ਕਿਉਂਕਿ ਇਹ ਤਾਂ ਜੇ ਆਪਾਂ ਬਾਣੀ ਪੜ੍ਹਾਂਗੇ ਤਾਂ ਹੀ ਕੰਠ ਹੋਵੇਗੀ ਅਤੇ ਪੁਰਾਤਨ ਸਿੰਘਾਂ ਨੂੰ ਪੰਜਾਂ ਬਾਣੀਆਂ ਦਾ ਨਿਤਨੇਮ ਆਸਾ ਦੀ ਵਾਰ ਸੁਖਨੀ ਸਾਹਿਬ ਪੰਜ ਗ੍ਰੰਥੀ ਇੱਥੋਂ ਤੱਕ ਭਗਤ ਬਾਣੀ ਕਈ ਐਸੇ ਵੀ ਪੁਰਾਤਨ ਸਿੰਘ ਸੀ ਜਿਨ੍ਹਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੰਪੂਰਨ ਪਾਠ ਜਵਾਨੀ ਕੰਠ ਸੀ ਗੁਰੂ ਸਵਾਰੇ ਕਾਰਨ ਕੀ ਕਿ ਬਾਣੀ ਪੜ੍ਹਦੇ ਸੀ ਪਰ ਅੱਜ ਸਾਡੀ ਹਾਲਤ ਕੈਸੀ ਹੋ ਗਈ ਹੈ ਕਿ ਬਾਣੀ ਤੋਂ ਕੋਹਾਂ ਦੂਰ ਹੋਏ ਹਾਂ ਅਤੇ ਗੁਰੂ ਸਵਾਰੇ ਇੱਥੇ ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਭਾਈ ਬਜਿੱਤਰ ਸਿੰਘ ਨੂੰ ਭਾਈ ਬਾਬਾ ਅਜੀਤ ਸਿੰਘ ਮੈਦਾਨੇ ਜੰਗ ਵਿੱਚ ਗਏ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਚੁੱਕ ਕੇ ਲੈ ਕੇ ਆਏ ਨੇ ਕੋਟਲਾ ਨਿਹੰਗ ਖਾਂ ਦੇ ਘਰ ਵਿਖੇ ਇੱਥੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਅੱਗੇ ਚਾਲੇ ਪਾਏ ਨੇ ਅਤੇ ਇੱਥੇ ਗੁਰੂ ਸਵਾਰੇ ਉਹ ਸਤਿਗੁਰ ਜੀ ਨੇ ਜਦੋਂ ਤੁਰਨ ਲੱਗੇ ਨੇ ਕੋਟਲਾ ਨਿਹੰਗ ਖਾਂ ਨੇ ਸਤਿਗੁਰਾਂ ਦੇ ਚਰਨਾਂ 'ਚ ਹੱਥ ਜੋੜ ਦਿੱਤੇ ਨੇ ਹੱਥ ਜੋੜੇ ਸੱਚੇ ਪਾਤਸ਼ਾਹ ਮੇਰੇ 'ਤੇ ਕਿਰਪਾ ਕਰੋ ਸਤਿਗੁਰੂ ਕਹਿੰਦੇ ਕੀ ਮੰਗਦਾ ਭਾਈ ਦੱਸ ਕਹਿਣ ਲੱਗਿਆ ਸਤਿਗੁਰੂ ਕਿਰਪਾ ਕਰੋ ਆਪਣੇ ਦਰਸ਼ਨ ਦੀਦਾਰੇ ਬਖਸ਼ਣਾ ਕਰੋ ਧੰਨ ਕਲਗੀਆਂ ਵਾਲੇ ਪਾਤਸ਼ਾਹ ਨੇ ਤਿੰਨ ਫੁੱਟੀ ਸ਼੍ਰੀ ਸਾਹਿਬ ਆਪਣੇ ਕਮਰ ਕੱਸੇ ਵਿੱਚੋਂ ਕੱਢੀ ਸਤਿਗੁਰੂ ਕਹਿਣ ਲੱਗੇ ਜੇ ਸਾਡੇ ਦਰਸ਼ਨ ਦੀਦਾਰੇ ਕਰਨੇ ਨੇ ਇਹ ਕੋਟਲਾ ਨਿਹੰਗ ਖਾਂ ਜਿਸ ਪਲੰਗ ਉੱਤੇ ਅਸੀਂ ਬੈਠੇ ਸੀ ਉਸ ਥਾਂ 'ਤੇ ਇਸ ਨੂੰ ਰੱਖਣਾ ਕਰ ਜੋ ਤੇਰਾ ਮਨ ਕਰੇਗਾ ਸਾਡੇ ਦਰਸ਼ਨ ਦੀਦਾਰੇ ਕਰਨੇ ਉਦੋਂ ਬੇਨਤੀ ਕਰੀ ਅਤੇ ਸੰਤਾਂ ਨੂੰ ਤਖਤ ਉੱਤੇ ਬੈਠੇ ਸ਼੍ਰੀ ਸਾਹਿਬ ਦੇ ਵਿੱਚ ਸਾਡੇ ਦੀਦਾਰ ਹੋਣਗੇ ਅੱਜ ਜਦੋਂ ਆਪਾਂ ਗੁਰੂ ਸਵਰ ਰੋਪੜ ਦੀ ਧਰਤੀ 'ਤੇ ਜਾਂਦੇ ਹਾਂ ਨਾ ਗੁਰਦੁਆਰਾ ਭੱਠਾ ਸਾਹਿਬ ਬਣਿਆ ਹੋਇਆ ਹੈ ਭੱਠਾ ਸਾਹਿਬ ਜਦੋਂ ਆਪਾਂ ਪਰਿਕਰਮਾ ਕਰਦੇ ਹਾਂ ਅਤੇ ਉੱਥੇ ਅੱਜ ਵੀ ਉਹ ਸ਼ਸਤਰ ਪਏ ਹੋਏ ਨੇ ਬੀਬੀ ਮੁਮਤਾਜ ਨੇ ਬੇਨਤੀ ਕੀਤੀ ਕਿ ਸਤਿਗੁਰੂ ਮੇਰੇ 'ਤੇ ਕਿਰਪਾ ਕਰੋ ਅਤੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਇੱਕ ਛੋਟੀ ਕਟਾਰ ਬੀਬੀ ਮੁਮਤਾਜ ਨੂੰ ਬਖਸ਼ਿਸ਼ ਕੀਤੀ ਸੀ ਇਹ ਉਹੀ ਬੀਬੀ ਮੁਮਤਾਜ ਹੈ ਜਦੋਂ ਗੁਰੂ ਸਵਾਰੇ ਕਲਗੀਧਰ ਪਾਤਸ਼ਾਹ ਇੱਥੋਂ ਲੰਘ ਗਏ ਨੇ ਕਿਉਂਕਿ ਜਦੋਂ ਹਿੰਦੁਸਤਾਨ ਦੀ ਵੰਡ ਹੋਈ ਸੀ ਹਿੰਦੁਸਤਾਨ ਦੀ ਵੰਡ ਹੋਣ ਵੇਲੇ ਅਤੇ ਕੋਟਲਾ ਨਿਹੰਗ ਖਾਂ ਜਿਹੜਾ ਪਰਿਵਾਰ ਸੀ ਇਹਨਾਂ ਕੋਲ ਇਹ ਸ਼ਸਤਰ ਪਏ ਹੋਏ ਸੀ ਅਤੇ ਉਸ ਸਮੇਂ ਇਹ ਪਰਿਵਾਰ ਪਾਕਿਸਤਾਨ ਚਲਿਆ ਗਿਆ ਇਹਨਾਂ ਨੇ ਉਹ ਸ਼ਸਤਰ ਉਸ ਸਮੇਂ ਗੁਰਦੁਆਰਾ ਭੱਠਾ ਸਾਹਿਬ ਵਿਖੇ ਸ਼ੋਭਿਤ ਕੀਤੇ ਸੀ ਜੋ ਅੱਜ ਵੀ ਉੱਥੇ ਗੁਰੂ ਸਰ ਦਰਸ਼ਨ ਦੀਦਾਰੇ ਹੋ ਰਹੇ ਨੇ ਅਤੇ ਕਲਗੀਧਰ ਪਾਤਸ਼ਾਹ ਇੱਥੋਂ ਅੱਗੇ ਚੱਲੇ ਨੇ ਅਨੇਕਾਂ ਨਗਰਾਂ ਨੂੰ ਤਾਰਦੇ ਹੋਏ ਦਸ਼ਮੇਸ਼ ਪਿਤਾ ਮਹਾਰਾਜ ਅੱਗੇ ਚਮਕੌਰ ਦੀ ਗੜੀ ਵੱਲ ਜਾ ਰਹੇ ਨੇ ਇੱਧਰ ਭਾਈ ਬਜਿੱਤਰ ਸਿੰਘ ਜੀ ਗੁਰੂ ਸਵਾਰੇ ਮੈਦਾਨੇ ਜਦੋਂ ਸਹਿ ਕਰੇ ਨੇ ਦੁਸ਼ਮਣਾਂ ਨੇ ਘੇਰਾ ਪਾ ਲਿਆ ਕੋਟਲਾ ਨਿਹੰਗ ਖਾਂ ਨੂੰ ਆਖਣ ਲੱਗੇ ਕਿ ਦੇਖ ਤੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਨਾਹ ਦੇਣਾ ਕੀਤੀ ਹੈ ਕੋਟਲਾ ਨਿਹੰਗ ਖਾਂ ਕਹਿਣ ਲੱਗੇ ਮੇਰੇ ਘਰ ਦੀ ਤਲਾਸ਼ੀ ਲੈਣਾ ਕਰੋ ਘਰ ਦੀ ਤਲਾਸ਼ੀ ਲਈ ਗਈ ਕਹਿਣ ਲੱਗੇ ਇਸ ਕਮਰੇ ਤੁਸੀਂ ਨਹੀਂ ਜਾ ਸਕਦੇ ਇਸ ਕਮਰੇ 'ਚ ਮੇਰੀ ਬੇਟੀ ਅਤੇ ਮੇਰਾ ਜਵਾਈ ਹੈ ਅਤੇ ਗੁਰੂ ਸਵਾਰਿਓ ਕਹਿੰਦੇ ਨੇ ਉੱਥੋਂ ਫਿਰ ਇਹ ਵਾਪਸ ਮੁੜੇ ਨੇ ਉੱਧਰੋਂ ਭਾਈ ਬਜਿੱਤਰ ਸਿੰਘ ਜੀ ਚੜ੍ਹਾਈ ਕਰ ਗਏ ਸ਼ਹਾਦਤ ਦਾ ਜਾਮ ਪੀ ਗਏ ਅਤੇ ਉਹੀ ਬੀਬੀ ਮੁਮਤਾਜ ਜਿਹਨੇ ਆਪਣੇ ਅੱਬਾ ਜਾਂ ਕੋਲ ਬੇਨਤੀ ਕੀਤੀ ਕਿ ਅੱਬਾ ਜਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਇਹ ਸਿੰਘ ਭਾਈ ਬਜਿੱਤਰ ਸਿੰਘ ਚੜ੍ਹਾਈ ਕਰ ਗਏ ਆਏ ਅੱਬਾ ਜਾਂ ਤੁਸਾਂ ਨੇ ਮੇਰੀ ਮੰਗਣੀ ਬਸੀ ਪਠਾਣਾ ਕੀਤੀ ਹੈ ਅੱਬਾ ਜਾਂ ਤੁਸੀਂ ਆਪਣੇ ਮੁੱਖੋਂ ਇਹ ਬਚਨ ਕੀਤੇ ਸੀ ਕਿ ਮੇਰੀ ਧੀ ਅਤੇ ਜਵਾਈ ਅੰਦਰ ਨੇ ਇਸ ਕਰਕੇ ਮੈਂ ਮਨ ਕਰਕੇ ਭਾਈ ਬਜਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਏ ਮੈਂ ਹੁਣ ਭਾਈ ਬਜਿੱਤਰ ਸਿੰਘ ਦੀ ਵਿਧਵਾ ਇਸਤਰੀ ਬਣ ਕੇ ਰਵਾਂਗੀ ਇਤਿਹਾਸ ਦੱਸਦਾ ਗੁਰੂ ਸਵਾਰੇ 100 ਸਾਲ ਤੋਂ ਵੱਧ ਕਈਆਂ ਨੇ 110 ਸਾਲ ਲਿਖਣਾ ਕੀਤੀ ਉਮਰ ਕਈਆਂ ਨੇ 125 ਸਾਲ ਲਿਖਣਾ ਕੀਤੀ ਹੈ ਅਤੇ ਇੰਨਾ ਸਮਾਂ ਵੱਧ ਉਮਲੰਮੀ ਉਮਰ ਭੋਗਣਾ ਕੀਤੀ ਪਰ ਸ਼ਾਦੀ ਨਹੀਂ ਕੀਤੀ ਇੱਥੋਂ ਗੁਰੂ ਕਲਗੀਧਰ ਪਾਤਸ਼ਾਹ ਉੱਧਰ ਚਮਕੌਰ ਦੀ ਗੜੀ ਵਿੱਚ ਪਹੁੰਚੇ ਪਹਿਲਾਂ ਗੁਰੂ ਇੱਕ ਬਾਗ ਵਿੱਚ ਡੇਰਾ ਲਾਇਆ ਉੱਥੋਂ ਬੁੱਧੀ ਚੰਦ ਰਾਵਤ ਜਿਹਦੇ ਘਰ ਦੀ ਕੱਚੀ ਜਿਹਨੂੰ ਪਗੜੀ ਨਾਲ ਨਾਮ ਨਾਲ ਜਾਣਦੇ ਹਾਂ ਉੱਥੇ ਸਤਿਗੁਰੂ ਦਸ਼ਮੇਸ਼ ਪਿਤਾ ਲਾਈਟ ਬਲਦੀ ਵੇਖੀ ਹੈ ਬੁੱਧੀ ਚੰਦ ਰਾਵਤ ਨੂੰ ਗੁਰੂ ਸੁਨੇਹਾ ਦਿੱਤਾ ਗਿਆ ਉਹਨੇ ਆਓ ਭਗਤੀ ਸੱਚੇ ਪਾਤਸ਼ਾਹ ਕਿਰਪਾ ਕਰੋ ਆਪ ਜੀ ਮੇਰੀ ਹਵੇਲੀ ਵਿੱਚ ਆਵੋ ਧੰਨ ਭਾਵ ਕਹਿੰਦੇ ਇੱਥੇ ਫਿਰ ਮੋਰਚਾਬੰਦੀ ਹੋਈ ਹੈ
ਅੱਲਾ ਜਾਰਖਾਂ ਲਿਖਦਾ ਕਹਿੰਦੇ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਚਮਕੌਰ ਦੀ ਗੜੀ ਵਿੱਚ ਪਹੁੰਚੇ ਨੇ ਨਾ ਪਿਆਰੇ ਦਇਆ ਸਿੰਘ ਅਤੇ ਹੋਰ ਦਸੜੇ ਸਿੰਘ ਸੀ ਉਹ ਪੁੱਛਣ ਲੱਗੇ ਸਤਿਗੁਰੂ ਇਹ ਕਿਹੜੀ ਥਾਂ ਹੈ ਜਿੱਥੇ ਅੱਜ ਆਪ ਜੀ ਪਹੁੰਚੇ ਨੇ ਇਹ ਥਾਂ ਕਿਹੜੀ ਹੈ ਅਤੇ ਕਲਗੀਧਰ ਪਾਤਸ਼ਾਹ ਨੇ ਗੋਤਰ ਦੇਣਾ ਕੀਤਾ ਕਿ ਜਿਸ ਖਿੱਤੇ ਮੈਂ ਹਮਕੋ ਹੈ ਜਾਣਾ ਜੇ ਬੋਹੀ ਹੈ ਕੱਲ ਥੱਕ ਜਹਾਂ ਸੇ ਲੁੱਟ ਕੇ ਜਾਣਾ ਜੇ ਬੋਹੀ ਹੈ ਕਹਿੰਦੇ ਨੇ ਉਹ ਥਾਂ ਹੈ ਜਿੱਥੇ ਅਸੀਂ ਕੱਲ ਤੱਕ ਸਭ ਕੁਝ ਲੁਟਾ ਕੇ ਚਲੇ ਜਾਣਾ ਹੁਣ ਗੁਰੂ ਸਵਾਰਿਓ ਇੱਕ ਤਾਂ ਕਈ ਦਿਨਾਂ ਦੇ ਭੁੱਖੇ ਦੂਜਾ ਅੱਤ ਦੀ ਸਰਦੀ ਹੈ ਵਰਖਾ ਵੀ ਥੋੜ੍ਹੀ ਥੋੜ੍ਹੀ ਹੋ ਰਹੀ ਹੈ ਅਤੇ ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਚਮਕੌਰ ਦੀ ਗੜੀ ਵਿੱਚ ਪਹੁੰਚ ਗਏ ਸਿੰਘ ਅਨਿੰਦਰੇ ਸਨ ਤਿੰਨ ਦਿਨ ਹੋ ਗਏ ਨੇ ਯੁੱਧ ਕਰਦਿਆਂ ਨੂੰ ਸਾਰਾ ਦਿਨ ਚੱਲਦੇ ਜਾ ਰਹੇ ਨੇ ਅਤੇ ਗੁਰੂ ਸਵਾਰਿਓ ਇਸ ਕਰਕੇ ਸਿੰਘ ਜਦੋਂ ਅੰਦਰ ਪ੍ਰਵੇਸ਼ ਹੋਏ ਕਈ ਇਹਨਾਂ ਹੱਥ ਵਿੱਚ ਤਲਵਾਰਾਂ ਪਕੜ ਕੇ ਪਹਿਰੇ ਦੇਣ ਲੱਗ ਪਏ ਕਈ ਗੁਰੂ ਸਰ ਢਾਲਿਆਂ ਦੀਆਂ ਸਰਾਣਾ ਬਣਾ ਕੇ ਆਪ ਵਿਸ਼ਰਾਮ ਕਰਨ ਲੱਗ ਪਏ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਅਟਾਰੀ ਉੱਤੇ ਜਾ ਕੇ ਬੈਠੇ ਨੇ ਸਾਹਿਬਜ਼ਾਦੇ ਨਾਲ ਨੇ ਅਤੇ ਉੱਥੇ ਹੀ ਇਤਿਹਾਸ ਦੱਸਦਾ ਕਹਿੰਦੇ ਇੱਥੇ ਬੈਠ ਕੇ ਸਤਿਗੁਰੂ ਜੀ ਨੇ ਸ਼ਾਮ ਵੇਲੇ ਸੋਦਰ ਰਹਿਰਾਜ ਸਾਹਿਬ ਜੀ ਦਾ ਪਾਠ ਕੀਤਾ ਸੀ ਸ਼ਾਮ ਵੇਲੇ ਸੋਦਰ ਰਹਿਰਾਜ ਸਾਹਿਬ ਜੀ ਦਾ ਪਾਠ ਹੋਇਆ ਅਰਦਾਸਾਂ ਸੋਧਿਆ ਗਿਆ ਅਰਦਾਸ ਵਿੱਚ ਇਹੀ ਆਖਿਆ ਗਿਆ ਜੋ ਆਪਾਂ ਅਖੀਰ ਵਿੱਚ ਕਹਿੰਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਉੱਥੇ ਇਹੀ ਬਚਨ ਆਖੇ ਗਏ ਕਿ ਪਾਤਸ਼ਾਹ ਜੀ ਆਪ ਜੀ ਦੇ ਭਾਣੇ ਦੇ ਵਿੱਚ ਦਿਨ ਚੜ੍ਹਦੀ ਕਲਾ ਨਾਲ ਬਤੀਤ ਹੋਇਆ ਹੈ ਰਾਤਰੀ ਆਈ ਹੈ ਆਪਣੇ ਭਾਣੇ ਵਿੱਚ ਚੜ੍ਹਦੀ ਕਲਾ ਬਤੀਤ ਕਰਾਉਣੀ ਕਿਹੋ ਜਿਹਾ ਗੁਰੂ ਗੁਰੂ ਸਵਾਰਿਓ ਹੁਣ ਸੁਬਾਹ ਦਾ ਸਮਾਂ ਅੰਮ੍ਰਿਤ ਵੇਲੇ ਦਾ ਸਮਾਂ ਹੋਇਆ ਹੈ ਅਤੇ ਉੱਧਰ ਗੁਰੂ ਸਵਾਰਿਓ ਸਤਿਗੁਰੂ ਅੰਮ੍ਰਿਤ ਵੇਲੇ ਉੱਠੇ ਇਸ਼ਨਾ ਸਤਿਗੁਰੂ ਜੀ ਨੇ ਉੱਥੇ ਹੀ ਬੈਠ ਕੇ ਚੌਂਕੜਾ ਮਾਰ ਕੇ ਸਿੰਘਾਂ ਦੇ ਨਾਲ ਬੈਠ ਕੇ ਨਿਤਨੇਮ ਕੀਤਾ ਅਤੇ ਅੱਜ ਕਲਗੀਧਰ ਪਾਤਸ਼ਾਹ ਮਹਾਰਾਜ ਸਿੰਘਾਂ ਨੂੰ ਸੰਬੋਧਨ ਕਰ ਰਹੇ ਨੇ ਕਿ ਐ ਸਿੰਘੋ ਉਹ ਸਮਾਂ ਯਾਦ ਕਰੋ ਜਦੋਂ ਰਵਾਲਸਰ ਸਾਹਿਬ ਦੀ ਧਰਤੀ 'ਤੇ ਮੈਂ ਪਹੁੰਚਿਆ ਸੀ ਉੱਥੇ ਮੈਂ ਰਾਜਾ ਭੀਮ ਚੰਦ ਕਹਿਲੂਰੀ ਰਾਜਾ ਅਤੇ ਹੋਰ ਅਨੇਕਾਂ ਨੂੰ ਆਖਣਾ ਕੀਤਾ ਸੀ ਕਿ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਵੋ ਉਦੋਂ ਇਹਨਾਂ ਪਹਾੜੀ ਬਾਈ ਧਾਰ ਦੇ ਰਾਜਿਆਂ ਨੇ ਆਖਣਾ ਕੀਤਾ ਸੀ ਕਿ ਸਤਿਗੁਰੂ ਅਸੀਂ ਅੰਮ੍ਰਿਤ ਛਕਣ ਲਈ ਤਿਆਰ ਹਾਂ ਪਰ ਸਾਡਾ ਬਾਟਾ ਵੱਖਰਾ ਕੀਤਾ ਜਾਵੇ ਤੁਹਾਡੀਆਂ ਜਿਹੜੇ ਤੁਹਾਡੇ ਜਿਹੜੇ ਸਿੱਖ ਬਣੇ ਨੇ ਇਹਨਾਂ ਵਿੱਚ ਕੋਈ ਚਮਿਆਰ ਹੈ ਕੋਈ ਮਜ਼੍ਹਬੀ ਹੈ ਕੋਈ ਸ਼ੀਂਬਾ ਹੈ ਕੋਈ ਨਾਈ ਹੈ ਕੋਈ ਕੋਈ ਹੈ ਕੋਈ ਹੈ ਅਨੇਕਾਂ ਜਾਤਾਂ ਗਿਣਾ ਦਿੱਤੀ ਆ ਕਹਿਣ ਲੱਗੇ ਅਸੀਂ ਉੱਚੀਆਂ ਜਾਤਾਂ ਵਾਲੇ ਰਾਜਪੂਤ ਰਾਜੇ ਹਾਂ ਅਸੀਂ ਇਹਨਾਂ ਦੀ ਛੋਟੀਆਂ ਜਾਤਾਂ ਵਾਲੇ ਦੀ ਜੂਠ ਨਹੀਂ ਛੱਕ ਸਕਦੇ ਹਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਉਸ ਸਮੇਂ ਬਚਨ ਕੀਤੇ ਕਹਿਣ ਲੱਗੇ ਇਸੇ ਜਾਤ ਪਾਤ ਦੇ ਵਿਤਕਰੇ ਨੂੰ ਖਤਮ ਕਰਨ ਦੇ ਲਈ ਤਾਂ ਅਸੀਂ ਖੰਡੇ ਬਾਟੇ ਦੀ ਸਿਰਜਣਾ ਕੀਤੀ ਹੈ ਅਤੇ ਤੁਸੀਂ ਕਹਿੰਦੇ ਹੋ ਕਿ ਇਹ ਨੀਵੀਆਂ ਜਾਤਾਂ ਵਾਲੇ ਨੇ ਇਹਨਾਂ ਇਹਨਾਂ ਦਾ ਜੂਠਾ ਅਸੀਂ ਨਹੀਂ ਖਾ ਸਕਦੇ ਹਾਂ ਸੱਚ ਜਾਣਿਓ ਤੁਹਾਡੇ ਸਨਮੁਖ ਖੜ੍ਹੇ ਕਰ ਦਿਆਂਗੇ ਅਤੇ ਤੁਹਾਡੇ ਨਾਲ ਇਹ ਮੁਕਾਬਲਾ ਕਰਨਗੇ ਕਲਗੀਧਰ ਪਾਤਸ਼ਾਹ ਨੇ ਉਸ ਸਮੇਂ ਬਚਨ ਕੀਤੇ ਸਨ ਕਹਿਣ ਲੱਗੇ ਚਿੜੀਓ ਸੇ ਮੈਂ ਬਾਜ ਤੜਾਊ ਸਵਾ ਲੱਖ ਸੇ ਏਕ ਲੜਾਊ ਤਬੈ ਗੋਬਿੰਦ ਸਿੰਘ ਨਾਮ ਕਹਾਊ ਰਵਾਲਸਰ ਸਾਹਿਬ ਦੀ ਧਰਤੀ 'ਤੇ ਪਾਤਸ਼ਾਹ ਨੇ ਇਹ ਬਚਨ ਕੀਤੇ ਸੀ ਅੱਜ ਚਮਕੌਰ ਦੀ ਗੜੀ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ ਸਿੰਘੋ ਉਹ ਸਮਾਂ ਆ ਗਿਆ ਏ ਬਾਹਰ ਜਿਹੜੀ ਫੌਜ ਦੀ ਗਿਣਤੀ ਹੈ 10 ਲੱਖ ਹੈ ਅਤੇ ਤੁਹਾਡੀ ਗਿਣਤੀ ਹੈ 40 ਅਤੇ ਦੋ ਮੇਰੇ ਸਾਹਿਬਜ਼ਾਦੇ ਅਤੇ ਮੇਰੇ ਸਮੇਤ ਗਿਣਤੀ ਹੋ ਗਈ ਹੈ 43 ਅਤੇ ਹੁਣ ਉਹ ਸਮਾਂ ਬਚਨ ਪੂਰੇ ਕਰਨ ਦਾ ਸਮਾਂ ਆ ਗਿਆ ਮੇਰਾ ਇੱਕ ਇੱਕ ਸਿੰਘ ਸਵਾ ਸਵਾ ਲੱਖ ਨਾਲ ਲੜੇਗਾ ਆਪ ਸਾਰੇ ਇਤਿਹਾਸ ਜਾਣਦੇ ਕਿ ਸਤਿਗੁਰ ਨੇ 6-6, 7-7 ਸਿੰਘਾਂ ਦਾ ਜਥਾ ਭੇਜਣਾ ਕੀਤਾ ਹੈ ਪਹਿਲਾਂ ਗੁਰੂ ਸਵਾਰਿਓ ਮੈਦਾਨੇ ਜੰਗ ਦੇ ਵਿੱਚ ਜਦੋਂ ਇਹ ਗੜੀ ਦੇ ਅੰਦਰ ਪ੍ਰਵੇਸ਼ ਹੋਣ ਲੱਗੇ ਨਾਹਰ ਖਾਂ ਗਨੀ ਖਾਂ ਕਹਿੰਦੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਰ ਤਿੱਖਾ ਇੱਕ ਤੀਰ ਛੱਡਿਆ ਨਾਹਰ ਖਾਂ ਦੇ ਜਾ ਕੇ ਵੱਜਿਆ ਉਸੇ ਸਮੇਂ ਖਤਮ ਹੋ ਗਿਆ ਗਨੀ ਖਾਂ ਦੇ ਵੱਜਿਆ ਗਨੀ ਖਾਂ ਵੀ ਖਤਮ ਹੋ ਗਿਆ ਅਤੇ ਗੁਰੂ ਸਵਾਰਿਓ ਪਹਿਲੇ ਤੀਰਾਂ ਦੇ ਨਾਲ ਸਿੰਘਾਂ ਨੇ ਬਹੁਤ ਸਾਰੇ ਦੁਸ਼ਮਣਾਂ ਦੇ ਟਿੱਡੀ ਦਲ ਨੂੰ ਖਤਮ ਕਰ ਦਿੱਤਾ ਸੀ
ਸਤਿਗੁਰ ਨੇ ਤਿੱਖੇ ਤਿੱਖੇ ਤੀਰ ਛੱਡੇ ਨੇ। ਇਹ ਇਤਿਹਾਸ ਕਰੇ ਵੀ ਲਿਖਦੇ ਨੇ ਕਿ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਉਸ ਸਮੇਂ ਤਿੰਨ ਤੀਰ ਛੱਡੇ ਸੀ। ਕਈ ਇਤਿਹਾਸਕਾਰਾਂ ਮੰਨਣਾ ਹੈ ਕਿ ਇੱਕ ਤੀਰ ਦੇ ਨਾਲ ਮੰਨ 10,000 ਜਿਹੜੀ ਸੈਨਾ ਸੀ ਖਤਮ ਕਰ ਦਿੱਤੀ। ਇਹ ਭਾਵਨਾ ਹੈ ਸਤਿਗੁਰੂ ਕੁਝ ਵੀ ਕਰ ਸਕਦੇ, ਸਤਿਗੁਰੂ ਸਮਰੱਥ ਨੇ। ਕਿਉਂਕਿ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਨਾ ਗੁਰੂ ਪਾਤਸ਼ਾਹ ਦੀ, ਤੇ ਸਤਿਗੁਰੂ ਕਹਿੰਦੇ ਨੇ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ। ਇਸੇ ਪ੍ਰਕਾਰ ਭੱਟ ਸਾਹਿਬਾਨ ਜੀ ਕਹਿੰਦੇ ਨੇ ਕਿ ਜਾਮ ਗੁਰੂ ਹੋਏ ਬਲ ਧਨੇ ਕਿਆ ਗਾਰਬ ਦੀਜੇ, ਜਾਮ ਗੁਰੂ ਹੋਏ ਬਲ ਲੱਖ ਬਾਹੇ ਕਿਆ ਕਿਜੇ। ਲੱਖਾਂ ਬਾਹਾਂ ਤਾਂ ਬਣਨੀਆਂ ਨੇ, ਇੱਕ ਪਾਸੇ 50,000 ਮਨੁੱਖ ਹੋਣ, ਇੱਕ ਇੱਕ ਮਨੁੱਖ ਦੀਆਂ ਦੋ ਬਾਹਾਂ ਨੇ, ਇੱਕ ਪਾਸੇ 50,000 ਗਿਣਤੀ ਹੈ, ਇੱਕ ਪਾਸੇ ਇਕੱਲਾ ਗੁਰੂ ਦਾ ਸਿੱਖ ਲੋਤਾ ਏ। ਸੱਤ ਜਾਣੇ 50,000 ਲੋਕ ਇੱਕ ਗੁਰੂ ਦੇ ਸਿੱਖ ਦਾ, ਜਿਹਨੂੰ ਗੁਰੂ ਉੱਤੇ ਭਰੋਸਾ ਹੈ, ਵਿਸ਼ਵਾਸ ਹੈ, ਉਹ ਬਾਲ ਨਹੀਂ ਬਿੰਗਾ ਕਰ ਸਕਦੇ। ਹੁਣ ਗਿਣਤੀ ਇਹੋ ਜਿਹੀ ਹੋਈ ਹੈ ਚਮਕੌਰ ਦੀ ਗੜੀ, ਇੱਕ ਪਾਸੇ 10 ਲੱਖ ਫੌਜ ਹੈ, ਇੱਕ ਪਾਸੇ ਗਿਣਤੀ ਦੇ 40, ਤੇ ਗੁਰੂ ਸਵਾਰੇ ਹੁਣ ਬੈਰੀਆਂ ਨੇ ਸਲਾਹ ਬਣਾਈ ਹੈ ਕਿ ਆਪਾਂ ਚਮਕੌਰ ਦੀ ਜਿਹੜੀ ਗੜੀ ਹੈ ਨਾ, ਗੜੀ ਦਾ ਦਰਵਾਜ਼ਾ ਤੋੜਿਆ ਜਾਵੇ। ਕਲਗੀਆਂ ਵਾਲੇ ਪਾਤਸ਼ਾਹ ਨੂੰ ਭਾਈ ਹਿੰਮਤ ਸਿੰਘ ਨੇ ਜਾ ਕੇ ਬੇਨਤੀ ਕਿ ਸੱਚੇ ਪਾਤਸ਼ਾਹ, ਦੁਸ਼ਮਣ ਦਲ ਅੱਗੇ ਵੱਧ ਕੇ ਆ ਰਿਹਾ, ਗੜੀ ਦਾ ਦਰਵਾਜ਼ਾ ਤੋੜਨ ਦੀ ਰਣਨੀਤੀ ਤਿਆਰ ਕੀਤੀ ਗਈ ਹੈ। ਕਹਿੰਦੇ ਕਲਗੀਧਰ ਪਾਤਸ਼ਾਹ ਮਹਾਰਾਜ ਚਰਨਾਂ 'ਚ ਬੇਨਤੀ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਦੇਵੋ। ਸਭ ਤੋਂ ਪਹਿਲਾਂ ਜਥਾ ਭਾਈ ਹਿੰਮਤ ਸਿੰਘ ਦਾ ਗਿਆ ਸੀ, 6 ਸਿੰਘ ਨਾਲ ਲੈ ਕੇ ਗਏ ਸੀ ਗੁਰੂ ਸਵਾਰੇ। ਮੈਦਾਨੇ ਜੰਗ ਦੇ ਵਿੱਚ ਭਾਈ ਹਿੰਮਤ ਸਿੰਘ ਜੀ ਗੜੀ ਦਾ ਦਰਵਾਜ਼ਾ ਖੋਲ੍ਹ ਕੇ ਬਾਹਰ ਨਿਕਲੇ ਨੇ, ਅਤੇ ਦੁਸ਼ਮਣਾਂ ਨਾਲ ਇਹੋ ਜਿਹਾ ਮੁਕਾਬਲਾ ਕੀਤਾ ਅਤੇ ਅਨੇਕਾਂ ਦੁਸ਼ਮਣਾਂ ਨੂੰ ਖਤਮ ਕਰਕੇ ਗੁਰੂ ਕਾ ਪਿਆਰਾ 5 ਪਿਆਰਿਆਂ ਵਿੱਚ ਭਾਈ ਹਿੰਮਤ ਸਿੰਘ ਜੀ ਸ਼ਹਾਦਤ ਦਾ ਜਾਮ ਪੀ ਗਏ ਨੇ। ਭਾਈ ਹਿੰਮਤ ਸਿੰਘ ਸ਼ਹਾਦਤ ਦਾ ਜਾਮ ਪੀ ਗਏ, ਦੂਜਾ ਜਥਾ ਤਿਆਰ ਹੋਇਆ ਉਹ ਵੀ ਸ਼ਹਾਦਤ ਦਾ ਜਾਮ ਪੀ ਗਏ ਨੇ, ਅਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੇ ਕੋਲ ਆਏ, ਹੱਥ ਜੋੜੇ ਕਿ ਸੱਚੇ ਪਾਤਸ਼ਾਹ, ਪਿਤਾ ਗੁਰੂ ਜੀ, ਮੈਨੂੰ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਦੇਵੋ। ਆਪ ਸਾਰੇ ਇਤਿਹਾਸ ਜਾਣਦੇ ਹੋ। ਕਹਿੰਦੇ ਕਲਗੀਧਰ ਪਾਤਸ਼ਾਹ ਨੇ ਉਸ ਸਮੇਂ ਵਚਨ ਕੀਤੇ, ਕਹਿਣ ਲੱਗੇ ਅਜੀਤ ਸਿਆਂ, ਮੈਂ ਤਾਂ ਪਹਿਲਾਂ ਹੀ ਮਨ ਵਿੱਚ ਵਿਚਾਰ ਕਰਦਾ ਸੀ ਕਿ ਮੇਰੇ ਜਾਨਾਂ ਤੋਂ ਪਿਆਰੇ ਸਿੰਘ ਸ਼ਹਾਦਤ ਦਾ ਜਾਮ ਪੀ ਗਏ ਨੇ, ਅਤੇ ਮੈਂ ਆਪਣੇ ਸਾਹਿਬਜ਼ਾਦੇ ਨੂੰ ਆਖਿਆ ਕਿ ਤੂੰ ਮੈਦਾਨੇ ਜੰਗ ਵਿੱਚ ਜਾ, ਤੂੰ ਬੈਰੀਆਂ ਨਾਲ ਮੁਕਾਬਲਾ ਕਰ, ਪਰ ਤੈਂ ਮੇਰੇ ਕਿਸੇ ਤੋਂ ਬਿਨਾਂ ਤੂੰ ਪਹਿਲਾਂ ਹੀ ਤਿਆਰ ਹੋ ਗਿਆ ਹੈ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਗੱਲ ਯਾਦ ਰੱਖੀ, ਮੈਦਾਨੇ ਜੰਗ ਵਿੱਚ ਜਾਣਾ ਏ ਪਰ ਵਾਪਸ ਮੁੜ ਕੇ ਨਹੀਂ ਆਉਣਾ, ਵਾਪਸ ਮੁੜ ਕੇ ਬੈਰੀਆਂ ਨਾਲ ਮੁਕਾਬਲਾ ਕਰ, ਤੇਰੇ ਸਰੀਰ ਦੇ ਟੁਕੜੇ ਟੁਕੜੇ ਕਿਉਂ ਨਾ ਹੋ ਜਾਣ ਪਰ ਵਾਪਸ ਮੁੜ ਕੇ ਨਹੀਂ ਆਉਣਾ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਜਦੋਂ ਅਸੀਂ ਜੀਵਨ ਕਾਲ ਦੀ ਪਹਿਲੀ ਜੰਗ ਭਗਾਣੀ ਦਾ ਯੁੱਧ ਜਿੱਤਿਆ ਸੀ, ਪਹਾੜੀਆਂ ਉੱਤੇ ਜਿੱਤ ਪ੍ਰਾਪਤ ਕੀਤੀ ਸੀ, ਉਦੋਂ ਤੇਰਾ ਪ੍ਰਕਾਸ਼ ਹੋਇਆ ਸੀ, ਉੱਧਰ ਅਸੀਂ ਜੰਗ ਜਿੱਤਿਆ ਅਤੇ ਸਾਨੂੰ ਉੱਧਰ ਸਿੰਘ ਨੇ ਆ ਕੇ ਖਬਰ ਸੁਣਾਈ, ਸਤਿਗੁਰੂ ਮੁਬਾਰਕਾਂ, ਇੱਕ ਤਾਂ ਤੁਸੀਂ ਜੰਗ ਜਿੱਤ ਗਏ ਹੋ, ਦੂਜਾ ਤੁਹਾਡੇ ਘਰ ਵਿਖੇ ਸਾਹਿਬਜ਼ਾਦੇ ਦਾ ਪ੍ਰਕਾਸ਼ ਹੋਇਆ ਏ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਉਦੋਂ ਮੈਂ ਖੁਸ਼ੀ ਦੇ ਵਿੱਚ ਤੇਰਾ ਨਾਮ ਅਜੀਤ ਰੱਖਿਆ ਸੀ, ਅਜੀਤ ਸਿੰਘ। ਕਹਿਣ ਲੱਗੇ, ਹੁਣ ਅਜੀਤਤਾ ਤੇਰਾ ਕਦੇ ਜਿੱਤਿਆ ਨਾ ਜਾਵੇ। ਕਹਿੰਦੇ ਮੈਦਾਨੇ ਜੰਗ ਵਿੱਚ ਜਾਣਾ, ਬੇਸ਼ੱਕ ਸਰੀਰ ਦੇ ਟੁਕੜੇ ਟੁਕੜੇ ਹੋ ਜਾਣ ਪਰ ਤੂੰ ਜਿੱਤਿਆ ਨਾ ਜਾਵੇ। ਅਤੇ ਗੱਗੋ ਗੁਰੂ ਸਵਾਰੇ ਉਹ ਕਹਿੰਦੇ ਨੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਹੱਥ ਜੋੜੇ ਕਹਿਣ ਲੱਗੇ, ਪਿਤਾ ਗੁਰੂ ਜੀ, ਅੱਲਾ ਜਾਰ ਖਾਂ ਲਿਖਦਾ, ਕਹਿੰਦਾ ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਵੀ ਗਿਆ ਤਾਂ ਵਾਪਸ ਨਹੀਂ ਆਊਂਗਾ। ਮੈਦਾਨੇ ਜੰਗ ਦੇ ਵਿੱਚ 5-6 ਸਿੰਘ ਆਪਣੇ ਨਾਲ ਲੈ ਕੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਗਏ ਨੇ, ਅਤੇ ਗੁਰੂ ਸਵਾਰਿਓ ਇਹੋ ਜਿਹੀ ਤਲਵਾਰ ਵਾਹੀ ਹੈ, ਸ਼ਸਤਰ ਚਲਾਏ, ਬੈਰੀਆਂ ਦੇ ਆਹੂ ਲਾਉਂਦੇ ਹੋਏ ਸਤਿਗੁਰੂ ਕਲਗੀਧਰ ਪਾਤਸ਼ਾਹ ਅਟਾਰੀ ਤੋਂ ਖਲੋ ਕੇ ਵੇਖ ਰਹੇ, ਤੀਰਾਂ ਦੀ ਵਰਖਾ ਵੀ ਕਰ ਰਹੇ ਨੇ। ਕਹਿੰਦੇ ਜਦੋਂ ਸਤਿਗੁਰੂ ਦਸ਼ਮੇਸ਼ ਪਿਤਾ ਜੀ ਬਾਰ 'ਚ ਦੇਖ ਰਹੇ ਸਨ,
ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੇ ਛਾਤੀ ਉੱਤੇ ਆ ਕੇ ਵਾਰ ਲੱਗੇ ਆ। ਹੁਣ ਦੇਖੋ ਆਪਣੇ ਬੱਚਿਆਂ ਵੱਲ ਵੇਖੀਏ ਆਪਾਂ, ਸਾਡੇ ਬੱਚੇ ਘਰਾਂ ਵਿੱਚ ਖੇਡਦੇ। ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਣਾਮ ਸ਼ਹੀਦਾਂ ਨੂੰ। ਅੱਜ ਕਲਗੀਧਰ ਪਾਤਸ਼ਾਹ ਦੇ ਵੱਲੋਂ ਜਿਹੜੇ ਆਪਣਾ ਪਰਿਵਾਰ ਵਾਰ ਕੇ ਸਾਨੂੰ ਸਿੱਖੀ ਬਖਸ਼ੀ ਸੀ, ਉਹ ਉਹਨਾਂ ਦਿਹਾੜਿਆਂ ਨੂੰ ਮਨਾਉਂਦਿਆਂ ਹੋਇਆਂ ਗੁਰੂ ਨਾਨਕ ਸੇਵਾ ਮਿਸ਼ਨ ਵੱਲੋਂ ਜਿੱਥੇ ਸਾਡੇ ਸਾਰਿਆਂ ਦੇ ਸਤਿਕਾਰਯੋਗ ਸਨਮਾਨਯੋਗ ਮਾਤਾ ਗੁਜਰ ਕੌਰ ਜੀ, ਚਾਰ ਸਾਹਿਬਜ਼ਾਦੇ ਅਤੇ ਸਮੂਹ ਸਿੰਘਾਂ ਸ਼ਹੀਦਾਂ ਦੇ ਇਸ ਦਿਹਾੜੇ ਨੂੰ ਮਨਾਉਂਦੇ ਹੋਏ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮੁਰਾਦਪੁਰਾ ਵਿਖੇ ਅੱਜ ਦੀਵਾਨ ਸਜਾਏ ਗਏ ਔਰ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਹੋਏ ਇਹੀ ਅਰਦਾਸ ਬੇਨਤੀ ਕੀਤੀ ਗਈ ਕਿ ਕਲਗੀਧਰ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਸਮੁੱਚੇ ਪਰਿਵਾਰਾਂ ਨੂੰ ਆਪ ਜੀ ਕਿਰਪਾ ਕਰਕੇ ਬਖਸ਼ਿਸ਼ ਕਰੋ, ਜਿੱਥੇ ਨਾਮ ਬਾਣੀ ਨਾਲ ਜੁੜ ਸਕੀਏ ਉੱਥੇ ਆਪ ਜੀ ਵੱਲੋਂ ਬਖਸ਼ੇ ਹੋਏ ਸਿਧਾਂਤ 'ਤੇ ਚੱਲਦੇ ਹੋਏ ਗੁਰਸਿੱਖੀ ਦੇ ਵਿੱਚ ਪਰਿਪੱਕ ਹੋ ਕੇ ਸਮਾਜ ਦੀ ਸੇਵਾ, ਧਰਮ ਦੀ ਸੇਵਾ, ਪੰਥ ਦੀ, ਕੌਮ ਦੀ ਸੇਵਾ ਕਰ ਸਕੀਏ। ਸੋ ਇਸੇ ਅਰਦਾਸ ਦੇ ਨਾਲ ਕਿ ਜਿਨ੍ਹਾਂ ਭਾਵਨਾਵਾਂ ਨੂੰ ਜਿਹੜੀ ਸੋਚ ਦੇ ਨਾਲ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਪਰਿਵਾਰ ਨੂੰ ਆਪਣੇ ਸਰਬੰਸ ਨੂੰ ਵਾਰਿਆ ਸੀ, ਅਸੀਂ ਸਾਰੇ ਉਸ ਸੋਚ ਨੂੰ ਅਪਣਾਉਂਦੇ ਹੋਏ ਕਲਗੀਧਰ ਪਾਤਸ਼ਾਹ ਜੀ ਵੱਲੋਂ ਦਿੱਤੇ ਹੋਏ ਸਾਨੂੰ ਉਸ ਸਿਧਾਂਤ ਦੇ ਉੱਤੇ ਪਹਿਰਾ ਦਿੰਦੇ ਹੋਏ ਅਸੀਂ ਇਹ ਸਮਾਜ ਦੀ ਸੇਵਾ, ਪੰਥ ਦੀ ਸੇਵਾ ਕਰ ਸਕੀਏ। ਇਸੇ ਆਸ ਤੇ ਉਮੀਦ ਦੇ ਨਾਲ ਇੱਕ ਵਾਰ ਫਿਰ ਤੋਂ ਆਈ ਹੋਈ ਸਾਰੀ ਸਮੁੱਚੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।